ਇਹ ਇਕਨੋਮੀ ਦੇ ਰਾਖੇ ਅੱਜ ਇਕਨੋਮੀ ਨੂੰ ਬਰਬਾਦ ਕਰ ਰਹੇ ਹੈ। ਇਸ ਕੀ ਚੋਟ ਡਾਇਰੈਕਟਲੀ ਸਭਸੇ ਗਰੀਬ ਮਿਡਲ ਕਲਾਸ ਲੋਕੋ ਕੋ ਪੜਤੀ ਹੈ। ਚਿਰਾਗ ਜਲਨੇ ਦੋ ਔਰ ਗਰੀਬ ਕੀ ਝੋਂਪੜੀ ਜਲਨੇ ਦੋ। ਇਹ ਗਰੀਬ ਨੂੰ ਅਫੈਕਟ ਕਰਦੀ ਹੈ, ਜਿਹਦੀ ਤਨਖਾਹ ਦੇ ਵਿੱਚ ਪਹਿਲਾਂ 10 ਗੁਣਾ ਸਮਾਨ ਆਉਂਦਾ ਹੁਣ 3 ਗੁਣਾ ਨਹੀਂ ਆਉਂਦਾ। ਇਹ ਇਕਨੋਮੀ ਦੇ ਰਾਖੇ ਅੱਜ ਇਕਨੋਮੀ ਨੂੰ ਬਰਬਾਦ ਕਰ ਰਹੇ ਹੈ। ਇਹ ਪ੍ਰੋਟੈਸਟ ਪੰਜਾਬ ਦੀ ਰੂਹ ਦਾ ਪ੍ਰੋਟੈਸਟ ਹੈ। ਰਾਹੁਲ ਗਾਂਧੀ ਜਿੰਦਾਬਾਦ, ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਪੱਪੂ ਨੌ ਬਾਰ ਪੈਟਰੋਲ ਔਰ ਡੀਜ਼ਲ ਕੇ ਪ੍ਰਾਈਸਿਸ ਬੜਾਏ ਗਏ ਹੈ ਔਰ ਇਸ ਕੀ ਚੋਟ ਡਾਇਰੈਕਟਲੀ ਸਭਸੇ ਗਰੀਬ ਮਿਡਲ ਕਲਾਸ ਲੋਕੋ ਕੋ ਪੜਤੀ ਹੈ। ਹਮਾਰੀ ਮਾਂਗ ਹੈ ਕਿ ਇਹ ਜੋ ਪ੍ਰਾਈਸਿਸ ਬੜਤੀ ਜਾ ਰਹੀ ਹੈ, ਮਹਿੰਗਾਈ ਬੜਤੀ ਜਾ ਰਹੀ ਹੈ ਔਰ ਜੋ ਪੈਟਰੋਲ ਔਰ ਡੀਜ਼ਲ ਕੇ ਦਾਮ ਬੜਤੇ ਜਾ ਰਹੇ ਹੈ, ਇਨਕੋ ਸਰਕਾਰ ਕੰਟਰੋਲ ਕਰੇ ਔਰ ਪੈਟਰੋਲ ਔਰ ਡੀਜ਼ਲ ਕੇ ਦਾਮ ਬੜਾਨਾ ਬੰਦ ਕਰੇ। ਤੋ ਇਸ ਲਈ ਹਮ ਸਭ ਯਹਾਂ ਆਏ ਹੈ। ਪੂਰੇ ਦੇਸ਼ ਮੇਂ ਹਮਾਰਾ ਪ੍ਰੋਟੈਸਟ ਚਲੇਗਾ, ਕਾਫੀ ਦਿਨੋਂ ਕੇ ਲਈ ਚਲੇਗਾ। ਇਹ ਹਮਾਰਾ ਮੈਸੇਜ ਹੈ। ਜੋ ਮਹਿੰਗਾਈ ਬੜ ਰਹੀ ਹੈ ਉਹ ਇਤਨੀ ਖਤਰਨਾਕ ਤਰੀਕੇ ਸੇ ਬੜ ਰਹੀ ਹੈ ਕਿ ਦੇਸ਼ ਕਾ ਹਰ ਨਾਗਰਿਕ ਪਰੇਸ਼ਾਨ ਹੈ। ਜੋ ਮਜ਼ਦੂਰ ਹੈ, ਜੋ ਡੇਲੀ ਖਾਣਾ ਖਾਣੇ ਵਾਲਾ ਹੈ, ਜੋ ਮਤਲਬ ਦਿੱਲੀ ਕੀ ਮਜ਼ਦੂਰੀ ਪੇ ਜਾਤਾ ਹੈ, ਉਹ ਕੈਸੇ ਗੁਜ਼ਾਰਾ ਕਰੇਗਾ। 1000 ਕੇ ਉੱਪਰ ਸਿਲੰਡਰ ਚਲਾ ਗਿਆ, 100 ਕੇ ਉੱਪਰ ਤੇਲ ਡੀਜ਼ਲ ਪੈਟਰੋਲ ਚਲੇ ਗਏ ਹੈ। ਜਬ UPA ਗੌਰਮੈਂਟ ਥੀ ਤਬ ਕਿਤਨਾ ਕਰੂਡ ਆਇਲ ਕਿਤਨਾ ਮਹਿੰਗਾ ਥਾ, ਫਿਰ ਵੀ ਦੇਸ਼ ਕੋ ਸਹੀ ਰੇਟ ਮੇਂ 40 ਰੁਪਏ 50 60 ਰੁਪਏ ਕਰੀਬ ਤੇਲ ਮਿਲਤਾ ਥਾ। ਲੇਕਿਨ ਇਸ ਸਮੇਂ ਸਰਕਾਰ ਸਿਰਫ ਪੂੰਜੀਪਤੀਓਂ ਕੀ ਤਰਫ ਦੇਖ ਰਹੀ ਹੈ। ਭਾਈ ਕੱਪ ਤੋਂ ਵੀ ਨਿਕਲ ਗਿਆ।